सतगुरु सजन तुहारी सतगुरु सजन तुहारी मिले सुख नाम हरि शोभा ਗੁਰਪ੍ਰੀਤ ਸਿੰਘ ਨੇ ਕਾਗਜ਼ ਦੇ ਰਾਹੀਂ ਵੱਖੋ ਵੱਖ ਮਾਡਲ ਬਣਾ ਕੇ ਗਿਨੀਜ਼ ਬੁੱਕ ਆਫ ਵਿੱਚ ਆਪਣਾ ਨਾਂ ਦਰਜ ਕਰ ਲਿਆ। ਗੁਰਪ੍ਰੀਤ ਸਿੰਘ ਨੇ ਕਾਗਜ਼ ਤੋਂ 3 ਮਹੀਨਿਆਂ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਣਾਇਆ ਅਤੇ ਇਹ ਮਾਡਲ ਉਸਨੇ ਆਸਟ੍ਰੇਲੀਆ ਦੇ ਇੱਕ ਸਿੱਖ ਅਜਾਇਬ ਘਰ ਦੇ ਲਈ ਬਣਾਇਆ। ਦੱਸਿਆ ਜਾ ਰਿਹਾ ਕਿ ਗੁਰਪ੍ਰੀਤ ਸਿੰਘ ਨੇ ਹੁਣ ਤੱਕ ਪਾਕਿਸਤਾਨ ਸਥਿਤ 5 ਸਾਹਿਬ ਕਰਤਾਰਪੁਰ ਸਾਹਿਬ ਅਤੇ ਦਰਜਨਾ ਮਾਡਲ ਬਣਾ ਚੁੱਕਿਆ ਅਤੇ ਜੋ ਹੁਣ ਤੱਕ ਕਈ ਅਜਾਇਬ ਘਰ ਵਿੱਚ ਸਜਾਏ ਜਾ ਚੁੱਕੇ ਹੈ। ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਇਸ ਤੋਂ ਇਲਾਵਾ ਉਸਨੇ ਇੱਕ ਇੰਚ ਦੀ ਪਗੜੀ ਵੀ ਤਿਆਰ ਕੀਤੀ ਹੈ, ਜਿਸ ਕਾਰਨ ਉਸਦਾ ਨਾਂ ਕਿੰਨੀ ਬੁੱਕਸ ਆਫ ਵਿੱਚ ਦਰਜ ਕੀਤਾ ਗਿਆ। ਸਤਿਗੁਰ ਸਜਨ ਤੁਹਾਰੀ ਸਤਿਗੁਰ ਸਜਨ ਤੁਹਾਰੀ ਮਿਲੇ ਸੂਖ ਨਾਮ ਹਰਿ ਸੋਭਾ ਨਾਮ ਹਰਿ ਸੋਭਾ ਚਿੰਤਾ ਲਾਹੇ ਨਿਹਾਰੀ ਚਿੰਤਾ ਲਾਹੇ ਨਿਹਾਰੀ ਸਤਿਗੁਰ ਆਇਓ ਸਜਨ ਤੁਹਾਰੀ ਸਤਿਗੁਰ ਆਇਓ ਸਜਨ ਤੁਹਾਰੀ ਸਤਿਗੁਰ ਆਇਓ ਸਜਨ ਤੁਹਾਰੀ ਮਿਲੇ ਸੂਖ ਨਾਮ ਹਰਿ ਸੋਭਾ ਮਿਲੇ ਸੂਖ ਨਾਮ ਹਰਿ ਸੋਭਾ ਚਿੰਤਾ ਲਾਹੇ ਨਿਵਾਰੀ ਚਿੰਤਾ ਲਾਹੇ ਨਿਵਾਰੀ ਸਤਿਗੁਰ ਆਇਓ ਸਜਨ ਤੁਹਾਰੀ ਸਤਿਗੁਰ ਆਇਓ ਸਜਨ ਤੁਹਾਰੀ ਅਵਰ ਮਸੂਦੇ ਦੂਜੀ ਥਾਂ ਹਰ ਅਵਰ ਮਸੂਦੇ ਦੂਜੀ ਥਾਂ ਹਰ ਹਾਰ ਕਰੋ ਗੁਆਰੀ ਸਤਿਗੁਰ ਆਇਓ ਸਜਨ ਤੁਹਾਰੀ ਸਤਿਗੁਰ ਆਇਓ
सजन तुहारी मिले सुख नाम हरि शोभा मिले सुख नाम हरि शोभा चिंता लाहे हमारी चिंता लाहे हमारी सतगुर आयो सजन तुहारी सतगुर आयो सजन तुहारी लेखा छोड़ अलेख छूटे लेखा छोड़ अलेख छूटे हम निर्गुण ले कुमारी निर्गुण ले सतगुर आयो सजन तुहारी की नाम तुहाड़ा बस मेरा नाम जी गुरप्रीत सिंह पेपर आर्टिस्ट है ते मैं अमृतसर दा रहण वाला किन्नी देर तो यह मॉडल बना रहे जी जिहड़ा मॉडल बनाया कित्थे पहुंचाना वा ते होर की मॉडल बनाए तुसीं बिल्कुल जी मैं पिछले तकरीबन 18 साल तो पेपर आर्ट दे नाल जुड़िया होया ਤੇ ਕਾਫੀ ਸਾਰੀਆਂ ਵਿਸ਼ਵ ਪ੍ਰਸਿੱਧ ਇਮਾਰਤਾਂ ਜਿਵੇਂ ਕਿ ਦੁਨੀਆਂ ਦੇ 7 ਅਜੂਬਿਆਂ ਦੇ ਮਾਡਲ ਮੈਂ ਕਾਗਜ਼ ਦੇ ਨਾਲ ਤਿਆਰ ਕੀਤੇ ਨੇ ਉਹਦੇ ਨਾਲ ਹੀ ਅਨੇਕਾਂ ਸਾਰੇ ਧਾਰਮਿਕ ਸਥਾਨਾਂ ਦੇ ਮਾਡਲ ਮੈਂ ਕਾਗਜ਼ ਦੇ ਨਾਲ ਬਣਾਏ ਨੇ ਜਿਨ੍ਹਾਂ ਦੇ ਵਿੱਚੋਂ ਕਿ 10 ਗੁਰੂ ਸਾਹਿਬਾਨਾਂ ਦੇ ਜਨਮ ਸਥਾਨਾਂ ਦੇ ਮਾਡਲ ਅਤੇ ਹੋਰ ਸਾਰੇ ਕਈ ਸਾਰੇ ਮਾਡਲ ਜਿਵੇਂ ਕਿ ਸ੍ਰੀ ਅਕਾਲ ਤਖਤ ਸਾਹਿਬ ਕਰਤਾਰਪੁਰ ਸਾਹਿਬ ਸ੍ਰੀ ਪੰਜਾ ਸਾਹਿਬ ਨਨਕਾਣਾ ਸਾਹਿਬ ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਮਾਡਲ ਮੈਂ ਕਾਗਜ਼ ਦੇ ਨਾਲ ਬਣਾਏ ਨੇ ਅਤੇ ਹੁਣ ਜੋ ਇਹ ਮਾਡਲ ਤਿਆਰ ਕੀਤਾ ਹੈ ਇਹ ਸ਼੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਡਿਟੇਲ ਪੇਪਰ ਦਾ ਬਣਾਇਆ ਮਾਡਲ ਹੈ ਜਿੱਥੇ ਇਹਦੇ ਵਿੱਚ ਪੇਪਰ ਇਸਤੇਮਾਲ ਕੀਤਾ ਜਾਂਦਾ ਪੇਪਰ ਦੇ ਨਾਲ ਨਾਲ ਹੀ ਫਾਈਬਰ ਅਤੇ ਪਲਾਸਟਿਕ ਦੇ ਵੀ ਮਟੀਰੀਅਲ ਯੂਜ ਕੀਤੇ ਜਾਂਦੇ ਨੇ ਜਿਹੜਾ ਕਿ ਇਹ ਡਿਟੇਲ ਮਾਡਲ ਤਿਆਰ ਕੀਤਾ ਕਿੱਥੇ ਲੈ ਕੇ ਜਾਣੇ ਹੁਣ ਜਿਹੜਾ ਮਾਡਲ ਬਣਾਇਆ ਤੁਸੀਂ ਇਹ ਕਿੱਥੇ ਪਹੁੰਚਾਇਆ ਜਾਏਗਾ ਅਤੇ ਹੋਰ ਕਿੰਨੀ ਕਿੰਨੀ ਦੂਰ ਤੱਕ ਇਹ ਮਾਡਲ ਪਹੁੰਚਾ ਚੁੱਕੇ ਜੀ ਬਿਲਕੁਲ ਜੀ ਇਹ ਜੋ ਮਾਡਲ ਆਪਾਂ ਖਾਸ ਕਰਕੇ ਤਿਆਰ ਕੀਤਾ ਇਹ ਆਸਟ੍ਰੇਲੀਆ ਦੇ ਇੱਕ ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਹੋਣ ਜਾ ਰਿਹਾ ਹੈ ਅਤੇ ਇਹਦੇ ਨਾਲ ਮੈਂ ਜਾਣਕਾਰੀ ਦੇ ਦੇਵਾਂ ਕਿ ਇਹ ਦਰਬਾਰ ਸਾਹਿਬ ਦੇ ਇਸ ਮਾਡਲ ਦੇ ਵਿੱਚ ਜਿੱਥੇ ਪ੍ਰਕਰਮਾ ਦੇ ਵਿੱਚ ਸਾਰੀਆਂ ਹੂਬਹੂ ਡਿਟੇਲਸ ਦਿੱਤੀਆਂ ਗਈਆਂ ਨੇ ਜਿਵੇਂ ਕਿ ਬੇਰ ਬਾਬਾ ਬੁੱਢਾ ਸਾਹਿਬ ਜੀ ਅਤੇ ਬੀਬੀਆਂ ਦੇ ਇਸ਼ਨਾਨ ਘਰ ਪਾਉਣੇ ਅਤੇ ਇਹਦੇ ਨਾਲ ਹੀ ਗੁਰਦੁਆਰਾ ਦੁਖਭੰਜਨੀ ਬੇਰ ਸਾਹਿਬ ਅਤੇ ਉਹਦੇ ਨਾਲ ਹੀ ਜਿਹੜਾ ਅੜਸਰ ਤੀਰਥ ਥੜਾ ਸਾਹਿਬ ਦੇ ਨਾਂ ਤੋਂ ਜੋ ਜਾਣਿਆ ਜਾਂਦਾ ਹੈ ਇਹ ਵੀ ਬਣਾਏ ਗਏ ਨੇ ਉਹਨਾਂ ਦੇ ਨਾਲ ਹੀ ਸਾਰਾ ਜੋ ਇਤਿਹਾਸ ਹੈ ਡਿਟੇਲ ਦੇ ਵਿੱਚ ਇਹਦੇ ਨਾਲ ਦਿੱਤਾ ਜਾਏਗਾ ਅਤੇ ਇਹ ਬਣਾਉਣ ਦਾ ਮੇਰਾ ਮੇਨ ਮੋਟਿਵ ਇਹੀ ਹੈ ਕਿ ਜੋ ਸਿੱਖ ਇਤਿਹਾਸ ਹੈ ਜਿੱਥੋਂ ਬਹੁਤ ਸਾਰੇ ਲੋਕ ਜਿਹੜੇ ਬਾਹਰ ਜੋ ਵਿਦੇਸ਼ਾਂ ਦੇ ਵਿੱਚ ਸੰਗਤਾਂ ਰਹਿੰਦੀਆਂ ਨੇ ਜੋ ਸ੍ਰੀ ਦਰਬਾਰ ਸਾਹਿਬ ਕਿਸੇ ਕਾਰਨਾਂ ਤੋਂ ਨਹੀਂ ਆ ਪਾਉਂਦੀਆਂ ਵੱਧ ਤੋਂ ਵੱਧ ਦੇਸ਼ ਦੁਨੀਆਂ ਦੀਆਂ ਸੰਗਤਾਂ ਤੱਕ ਪਹੁੰਚਾਇਆ ਜਾਵੇ ਤਾਂ ਕਿ ਗੁਰਸਿੱਖ ਜੋ ਇਤਿਹਾਸ ਹੈ ਸਿੱਖਾਂ ਦਾ ਅਤੇ ਵੱਧ ਤੋਂ ਵੱਧ ਦੁਨੀਆਂ ਤੱਕ ਪਹੁੰਚ ਸਕੇ ਪੰਜਾਬ ਦੇ ਜਿਹੜੇ ਜਵਾਨ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਸਿੱਖੀ ਦੇ ਨਾਲ ਜੁੜੇ ਬਿਲਕੁਲ ਜੀ ਮੈਂ ਇਹ ਕਹਿਣਾ ਚਾਹੂੰਗਾ ਜਦੋਂ ਤੱਕ ਦੇਸ਼ ਦੁਨੀਆਂ ਦੀ ਸਮੁੱਚੀ ਸੰਗਤ ਤਾਂ ਸਾਡਾ ਸਮੁੱਚਾ ਇਤਿਹਾਸ ਸਾਡੇ ਸ਼ਹੀਦਾਂ ਦੀਆਂ ਸ਼ਹਾਦਤਾਂ ਦੇਸ਼ ਦੁਨੀਆਂ ਦੀ ਸੰਗਤਾਂ ਤਾਂ ਨਹੀਂ ਪਹੁੰਚ ਸਕਣਗੀਆਂ ਉਦੋਂ ਤੱਕ ਸਾਡਾ ਯੂਥ ਜਿਹੜਾ ਜੁੜਨਾ ਬਹੁਤ ਮੁਸ਼ਕਿਲ ਹੈ ਸੋ ਮੇਰਾ ਇਹ ਯਤਨ ਹੈ ਆਪਣੀ ਕਲਾ ਦੇ ਰਾਹੀਂ ਕਿ ਆਪਾਂ ਜਿੱਥੇ ਦੁਨੀਆਂ ਦੀ ਸਭ ਤੋਂ ਛੋਟੀ 1 ਇੰਚ ਦੀ ਦਸਤਾਰ ਪੇਪਰ ਦੀ ਬਣਾ ਕੇ ਇੱਕ ਵਰਲਡ ਰਿਕਾਰਡ ਕਾਇਮ ਕੀਤਾ ਉਹਦੇ ਨਾਲ ਹੀ ਇਹ ਸੰਦੇਸ਼ ਵੀ ਦਿੱਤਾ ਕਿ ਅੰਮ੍ਰਿਤ ਛਕੋ ਸਿੰਘ ਸਜੋ ਸੋ ਮੇਰਾ ਇਹ ਸੰਦੇਸ਼ ਰਹਿੰਦਾ ਮੇਰਾ ਮੋਟਿਵ ਹੈ ਇਸ ਪੇਪਰ ਆਰਟ ਦੇ ਨਾਲ ਜੁੜ ਕੇ ਕਿ ਸਾਡੇ ਯੂਥ ਨੂੰ ਨਸ਼ਿਆਂ ਨਾਲੋਂ ਛਡਾ ਕੇ ਜੋ ਵਿਕਾਰ ਨੇ ਇਹਨਾਂ ਨਾਲ ਛੱਡ ਕੇ ਪਤਿਤ ਪੁਣੇ ਨੂੰ ਛੱਡ ਕੇ ਅਸੀਂ ਗੁਰਸਿੱਖੀ ਵੱਲ ਮੁੜ ਆਈਏ ਅਤੇ ਸਤਿਗੁਰ ਸੱਚੇ ਪਾਤਸ਼ਾਹ ਦੱਸੇ ਹੋਏ ਮਾਰਗ ਤੇ ਚੱਲੀਏ ਆਪ ਜੀ ਦੇਖ ਰਹੇ ਹੋ ਪਟਿਆਲਾ ਟੀਵੀ ਪਟਿਆਲਾ ਟੀਵੀ ਜੋੜੇ ਆਪ ਜੀ ਨੂੰ ਸੋਹਣੇ ਪੰਜਾਬ ਅਤੇ ਦੇਸ਼ ਨਾਲ ਹਮੇਸ਼ਾ ਦੇਖਦੇ ਰਹੋ ਪਟਿਆਲਾ ਟੀਵੀ